ਪੰਜਾਬ ਤੇ ਅੰਦਰੂਨੇ ਸਿੰਧ ਸਮੋਗ ਦਾ ਰਾਜ ਬਰਕਰਾਰ ਸ਼ਹਿਰੀਆਂ ਗੁੱਸਾ ਗਿਣਨ ਵਿੱਚ ਪਰੇਸ਼ਾਨੀ ਅੱਖੀਂ ਜਲਨ ਦਾ ਸਾਹਮਣਾ ਮੁਖਤਲਿਫ ਸ਼ਹਿਰਾਂ ਮੋਟਰਵੇ ਤੇ ਨੈਸ਼ਨਲ ਹਾਈਵੇ ਤੇ ਕਈ ਮਕਾਮਾਂ ਤੇ ਹਦੇ ਨਿਗਾਹ ਸਿਫਰ ਟ੍ਰੈਫਿਕ ਦੀ ਰਵਾਨੀ ਸ਼ਦੀਦ ਮੁਤਾਸਿਰ ਸਮੋਗ ਦੀ ਵਜ੍ਹਾ ਤੋਂ ਹਾਦਸਾ ਦੇ 3 ਬੰਦੇ ਜਾਨ ਤੋਂ ਹੱਥ ਧੋ ਬੈਠੇ 17 ਜ਼ਖਮੀ ਫਲਾਈਟ ਸ਼ੈਡਿਊਲ ਵੀ ਮੁਤਾਸਿਰ ਕਈ ਪਰਵਾਜ਼ਾਂ ਮਨਸੂਖ ਸ਼ਦੀਦ ਸਮੋਗ ਪੰਜਾਬ ਤੇ ਅੰਦਰੂਨੇ ਸਿੰਧ ਬਿਜਲੀ ਦਾ ਨਿਜ਼ਾਮ ਵੀ ਦਰਮ ਭਰਮ ਕਰਦਾ ਕਈ ਪਾਵਰ ਪਲਾਂਟ ਬਹਿ ਗਏ 7000 ਮੈਗਾਵਾਟ ਬਿਜਲੀ ਸਿਸਟਮ ਤੋਂ ਨਿਕਲ ਗਈ ਬਿਜਲੀ ਦਾ ਵੱਡਾ ਬ੍ਰੇਕਡਾਊਨ ਲੋਡ ਸ਼ੈਡਿੰਗ ਦਾ ਦੌਰਾਨ 12 ਘੰਟੇ ਤੱਕ ਪੁੱਜ ਗਿਆ ਪੰਜਾਬ ਹਕੂਮਤ ਦਾ ਫਰਨੈਸ ਆਇਲ ਨਾਲ ਚੱਲਣ ਵਾਲੇ ਪਾਵਰ ਪਲਾਂਟਸ ਬਹਾਲ ਕਰਨ ਦਾ ਫੈਸਲਾ ਸਮੋਗ ਤੇ ਮਾਹੌਲਿਆਤੀ ਆਲੂਦਗੀ ਦੀ ਵਜ੍ਹਾ ਬਾਹਰ ਤੇ 32 ਮਿਲੀਅਨ ਟਨ ਧਾਨ ਦੀ ਫਸਲ ਸਾੜੀ ਵਜ਼ੀਰ ਮਾਹੌਲਿਆਤ ਦਾਮਨ ਛੁੜਾ ਗਿਆ ਸਾਹੀਵਾਲ ਦਾ ਕੋਲ ਪਾਵਰ ਪਲਾਂਟ ਮਾਹੌਲ ਦੋਸਤ ਤੇ ਸੈਕਟਰੀ ਦਾ ਦਾਅਵਾ ਕਪਤਾਨ ਦੇ ਤੂਫਾਨੀ ਦੌਰੇ ਕੋਰਟ ਅੱਧੋ ਸਿਆਸੀ ਮੁਖਾਲਫੀਨ ਤੇ ਚੜ੍ਹਾਈ ਕਰ ਦਿੱਤੀ ਸਪੀਕਰ ਕੌਮੀ ਅਸੈਂਬਲੀ ਕੋ ਸ਼ਰੀਫ ਫੈਮਿਲੀ ਦਾ ਘਰੇਲੂ ਮੁਲਾਜ਼ਮ ਕਰਾਰ ਦੇ ਦਿੱਤਾ ਡਰਾਮਾ ਸ਼ਰੀਫ ਪੰਜਾਬ ਪੁਲਿਸ ਦੀ ਵਰਦੀ ਬਦਲ ਦਿੱਤੀ ਏਸ਼ੀਅਨ ਟਾਈਗਰ ਬਰਾਵਣ ਕਦੇ ਰੋਟੀ ਕੱਪੜਾ ਮਕਾਨ ਦੇ ਨਾਂ ਤੇ ਵੋਟ ਮੰਗਿਆ ਵੇ ਲੰਦਨ ਵਿੱਚ ਪਾਕਿਸਤਾਨ ਮੁਖਾਲਫ ਬੈਨਰਸ ਸੈਕਟਰੀ ਖਾਰਜਾ ਦਾ ਬਰਤਾਨਵੀ ਹਾਈ ਕਮਿਸ਼ਨਰ ਨਾਲ ਰਾਬਤਾ ਆਖਿਆ ਜੋ ਇਹ ਜੀ ਮੁਹਿੰਮ ਸੰਗੇ ਦੋਸਤ ਮੁਲਕ ਦੀ ਸਰਜ਼ਮੀਨ ਇਸਤੇਮਾਲ ਨੀਤੀ ਬਣ ਚਾਹੀਦੀ ਆਰਮੀ ਚੀਫ ਤੇ ਥਾਮਸ ਡਰੇਵ ਦੀ ਵੀ ਬੈਠਕ ਦੋ ਤਰਫਾ ਤਾਲੁਕਾਤ ਤੇ ਗਾਲਮੋਹਰ